नोट कर ले, संतोख सिंह धीर दी कहानी है सांझी कंध। संतोख सिंह क्यों जा लेखक प्रगतिवादी, उसकी कहानी का विषय यथार्थवादी। नेक्स्ट क्वेश्चन लिखो, इस कहानी के दो मुख पात्र केड़े हैं, जेड़े क्वेश्चन के आंसर तुम अपने आप अंदे अपने आप लिखो, कपूर सिंह ते दरबारा सिंह। इस कहानी के दो मुख पात्र कपूर सिंह ते दरबारा सिंह, वो निमन पात्र हैं, सहायक पात्र हैं, जिन्हां दे आउण नाल कहानी नेपरे चढ़दी है। मुख पात्र जिन्हां नूं लैके सांझी कंध दा झगड़ा पैदा होया, वो केड़े पात्र हैं? कपूर सिंह ते दरबारा सिंह। नेक्स्ट, इस कहानी विच सरपंच दा की नाम है? तम्मा सिंह। एक साइड ते सारे लिखी लो, तम्मा सिंह सरपंच है, टुंडा लंबड़दार है, रतन पटवारी है। टुंडा लंबड़दार है, टुंडा कौन है? लंबड़दार। तम्मा कौन है? नाम रख्या होया दा टुंडा लंबड़दार दे नां नाल ओह जानिया जांदा है। लंबड़दार नंबरदार ये सारे पंचायत दे मेंबर हुंदे हन। पंचायत की हुंदी है? जिहड़ी के कोई भी पिंड दा कोई झगड़ा होए अदालतां कचहरियां च जाण तों पहलां पंचायत विच झगड़ा लजाया जांदा है। सरपंच नंबरदार लंबड़दार ये सारे मिलके झगड़े निपटाउंदे ने। ते पटवारी, पटवारी का की नाम है? रतन पटवारी। रतन पटवारी, टुंडा लंबड़दार, तम्मा सरपंच, एक केड़ी कहानी दे पात्र हैं? एक क्वेश्चन आ सकता है, कहानी दे केड़ी कहानी दे ये पात्र हुए हैं? नेक्स्ट क्वेश्चन, सांझी कंध दे पात्र कपूर सिंह दी, सांझी कंध कहानी दे पात्र मुख पात्र कपूर सिंह दी, कपूर सिंह दी आर्थिक दशा जा अवस्था क्यों जी है? आर्थिक पक्षों कमजोर है। कपूर सिंह दी आर्थिक हालत क्यों जी है? आर्थिक हालत जा आर्थिक पक्षों कमजोर है। कमजोर दी थां ते जे खस्ता होए तां खस्ता, ऑप्शन तां आणिया ही नहीं है। हुण अपने वल्लों ही वर्ड लिखना, जिहड़े बच्चे खस्ता लिखणगे तां वी करैक्ट आंसर, जे कमजोर लिखणगे तां वी। आर्थिक पक्षों कौन कमजोर है? जे इस तरह क्वेश्चन आ जाए फिर की लिखोगे? कपूर सिंह। आर्थिक पक्षों कपूर सिंह कमजोर है जां दरबारा सिंह? इदां वी क्वेश्चन आ सकदा है। कपूर सिंह। आर्थिक पक्षों कौन कमजोर है? कपूर सिंह। नेक्स्ट, कपूर सिंह दी मकान दी खब्बी बाही दी सांझी कंध दा झगड़ा किस नाल है? सिंपल ही लिख लो, सांझी कंध दा झगड़ा किस नाल है? कपूर सिंह दा सांझी कंध दा झगड़ा किस नाल है? दरबारा सिंह नाल। कपूर सिंह दा घर किवें ढह पिया? सिर्फ क्वेश्चंस लिख लो, आंसर तुसी कंप्लीट कर सकते हो। थोरली कहानी नू रीड करना चंगी तरह, फिर मैं आंसर की भी इन्हां क्वेश्चंस दी भेज देंगी। बेटे तुसी पहले क्वेश्चंस लिखो सारे, जिन्हां बच्चा ने कहानी नू चंगी तरह क्लास च सुनिया, ठीक है, आपां पहला रीड भी कीती है बिफोर एग्जाम। एक बारी तुहानूं मैं आप रीड करन लई कहा भी सी। जिन्हां बच्चों ने अजे तक रीडिंग नहीं कीती है, कहानी रीड कर लेना बेटे चंगी तरह, और मेन जिहड़े पॉइंट्स ने अंडरलाइन कर लेना।
नेक्स्ट क्वेश्चन, कपूर सिंह दा घर, कपूर सिंह दा घर किवें टैपिया? बारिशां कारण, मीह पैण कारण, मीह पैण कारण जां बारिशां पैण कारण टै गया सी। ਉਹਦਾ ਪੂਰਾ ਘਰ ਹੀ ਚੋਣ ਲੱਗ ਗਿਆ ਸੀ, ਖਸਤਾ ਹਾਲਤ। ਨੈਕਸਟ, ਕਪੂਰ ਸਿੰਘ ਦੇ ਮਕਾਨ ਦੇ ਸੱਜੇ ਪਾਸੇ ਦੀ ਕੰਧ ਕਿਸ ਨਾਲ ਸਾਂਝੀ ਸੀ? ਹੁਣ ਕੁਸ਼ਚਨ ਆ ਜਾਂਦਾ, ਕਹਾਣੀ ਵਿੱਚ ਚਾਚੀ ਰਾਮ ਕੌਰ ਕੌਣ ਹੈ ਜਿਸ ਨਾਲ ਕਿ ਕਪੂਰ ਸਿੰਘ ਦੇ ਸੱਜੇ ਪਾਸੇ ਵਾਲੀ ਕੰਧ ਸਾਂਝੀ ਹੈ? ਕਿਸ ਨਾਲ ਕੰਧ ਸਾਂਝੀ ਹੈ ਬੇਟੇ ਸੱਜੇ ਪਾਸੇ ਦੀ? ਚਾਚੀ ਰਾਮ ਕੌਰ ਨਾਲ। ਚਾਚੀ ਰਾਮ ਕੌਰ ਨਾਲ ਰਿਲੇਟਡ ਇੱਕ ਕੁਸ਼ਚਨ ਇਹ ਵੀ ਬਣਦਾ ਹੈ ਕਿ ਦਰਬਾਰਾ ਸਿੰਘ ਦੀ ਸਿਹਤ ਦੀ ਖਰਾਬੀ ਬਾਰੇ ਕੌਣ ਸੁਨੇਹਾ ਦਿੰਦਾ ਕਪੂਰ ਸਿੰਘ ਨੂੰ? ਚਾਚੀ ਰਾਮ ਕੌਰ। ਕੌਣ ਦੱਸਦਾ ਹੈ ਕਿ ਦਰਬਾਰਾ ਸਿੰਘ ਦੀ ਸਿਹਤ ਦਿਨ ਪ੍ਰਤੀ ਦਿਨ ਨਿਗਰਦੀ ਜਾ ਰਹੀ ਹੈ? ਕਪੂਰ ਸਿੰਘ ਨੂੰ ਕੌਣ ਦੱਸਦਾ ਹੈ? ਚਾਚੀ ਰਾਮ ਕੌਰ। ਇਹ ਵੀ ਕੁਸ਼ਚਨ ਨੋਟ ਕਰ ਲਓ। ਕਪੂਰ ਸਿੰਘ ਦੇ ਪਿਛਵਾੜੇ ਕਿਸ ਦਾ ਮਕਾਨ ਹੈ? ਪਿਛਵਾੜੇ ਮੀਨਸ ਪਿਛਲੇ ਹਿੱਸੇ। ਕਪੂਰ ਸਿੰਘ ਦੇ ਘਰ ਦੇ ਪਿਛਵਾੜੇ, ਕਪੂਰ ਸਿੰਘ ਦੇ ਘਰ ਦੇ ਪਿਛਵਾੜੇ ਕਿਸ ਦਾ ਮਕਾਨ ਹੈ? ਚੰਨਣ ਸਿੰਘ ਚਿੰਨੀਏ ਦਾ, ਚਿੰਨੀਏ ਦੀ ਆਬਾਦੀ ਹੈ। ਚੰਨਣ ਸਿੰਘ ਚਿੰਨੀਏ ਦੀ ਆਬਾਦੀ ਹੈ, ਉਸਦਾ ਘਰ ਹੈ, ਉਸਦਾ ਮਕਾਨ ਹੈ। ਦਸ ਵਿਘੇ ਜ਼ਮੀਨ ਕਿਸਨੇ ਗਹਿਣੇ ਰੱਖੀ ਹੈ ਕਪੂਰ ਸਿੰਘ ਨੇ? ਉਲਟਾ ਵੀ ਕੁਸ਼ਚਨ ਆ ਸਕਦਾ। ਦਸ ਵਿਘੇ ਜ਼ਮੀਨ ਦਸ ਵਿਘੇ ਜ਼ਮੀਨ ਕਿਸਨੇ ਗਹਿਣੇ ਰੱਖੀ ਕਿਸਨੇ ਗਹਿਣੇ ਰੱਖੀ ਬੇਟੇ? ਅਗਲਾ ਕੁਸ਼ਚਨ, ਮੈਂ ਜਾਣਦਾ, ਸਿੰਗਲ ਕੌਮਿਆਂ ਚ ਲਿਖੋ, ਮੈਂ ਜਾਣਦਾ ਜਿਹੜਾ ਵਕੀਲ ਤੇਰੇ ਅੰਦਰ ਬੋਲਦਾ। ਕਪੂਰ ਸਿੰਘ ਨੇ ਸ਼ਬਦ ਕਿਸ ਲਈ ਵਰਤੇ ਹਨ? ਮੈਂ ਜਾਣਦਾ ਜਿਹੜਾ ਵਕੀਲ ਤੇਰੇ ਅੰਦਰ ਬੋਲਦਾ, ਕਪੂਰ ਸਿੰਘ ਨੇ ਇਹ ਸ਼ਬਦ ਕਿਸ ਲਈ ਕਹੇ? ਧੰਮਾ ਸਿੰਘ ਸਰਪੰਚ ਲਈ, ਧੰਮਾ ਸਿੰਘ ਸਰਪੰਚ ਲਈ, ਕਿਉਂਕਿ ਉਹਦੀ ਚੁੱਕ ਵਿੱਚ ਤਾਂ ਆਇਆ ਦਰਬਾਰਾ ਸਿੰਘ। ਮੈਂ ਜਾਣਦਾ ਜਿਹੜਾ ਵਕੀਲ ਤੇਰੇ ਅੰਦਰ ਬੋਲਦਾ, ਮੈਂ ਜਾਣਦਾ ਕਪੂਰ ਸਿੰਘ ਨੇ ਇਹ ਸ਼ਬਦ ਕਿਸ ਲਈ ਵਰਤੇ ਹੈ, ਕਿਸ ਨੂੰ ਕਹੇ ਹੈ? ਧੰਮਾ ਸਿੰਘ ਸਰਪੰਚ ਨੂੰ। ਨੈਕਸਟ ਕੁਸ਼ਚਨ, ਕਪੂਰ ਸਿੰਘ ਦੀ ਹਮਾਇਤ ਕੌਣ ਕਰਦਾ ਸੀ? ਕਪੂਰ ਸਿੰਘ ਦੀ ਹਮਾਇਤ ਵਿੱਚ ਕੌਣ ਸੀ? ਸਰਪੰਚ ਜਿਹੜਾ ਹੈ ਉਹ ਕਪੂਰ ਸਿੰਘ ਨਾਲ ਈਰਖਾ ਕਰਦਾ, ਤਾਂ ਹੀ ਤਾਂ ਉਹ ਦਰਬਾਰਾ ਸਿੰਘ ਨੂੰ ਚੁੱਕਦਾ। ਉਸ ਦੀ ਹਮਾਇਤ ਵਿੱਚ ਕੌਣ ਹੈ?
ਹਮਾਇਤ ਮੀਨਸ ਹਮਾਇਤ ਦਾ ਆਪੋਜ਼ਿਟ ਤੁਸੀਂ ਕੀਤਾ ਹੋਇਆ, ਹਮਾਇਤ ਦਾ ਆਪੋਜ਼ਿਟ ਵਿਰੋਧੀ, ਫਿਰ ਹਮਾਇਤ ਦਾ ਮਤਲਬ ਕਹਿੰਦਾ ਉਸੇ ਪੱਖ ਵਿੱਚ ਬੋਲਣਾ, ਫੇਵਰ ਵਿੱਚ। ਹਮਾਇਤ ਦਾ ਮਤਲਬ ਹੁੰਦਾ ਫੇਵਰ। ਕਪੂਰ ਸਿੰਘ ਦੇ ਹੱਕ ਵਿੱਚ ਕੌਣ ਸੀ, ਹਮਾਇਤ ਵਿੱਚ ਕੌਣ ਸੀ? ਟੁੰਡਾ ਲੰਬੜਦਾਰ। ਚਾਚੀ ਰਾਮ ਕੌਰ ਉਹਦੇ ਘਰ ਦੀ ਮੈਂਬਰ ਆ, ਉਹਦੇ ਨਾਲ ਉਹਦੀ ਸਾਂਝੀ, ਕਹਿੰਦਾ ਉਹ ਤਾਂ ਜਦੋਂ ਪੰਚਾਇਤੀ ਮੈਂਬਰਾਂ ਦੇ ਅੱਗੇ ਮਸਲਾ ਰੱਖਿਆ ਗਿਆ, ਉਹਨਾਂ ਵਿੱਚੋਂ ਕੌਣ ਉਹਦੀ ਹਮਾਇਤ ਕਰਦਾ ਤੇ ਕੌਣ ਉਹਦਾ ਵਿਰੋਧੀ ਹੈ? ਚਾਚੀ ਰਾਮ ਕੌਰ ਹਮੇਸ਼ਾ ਉਹਦੇ ਦੁੱਖ ਸੁੱਖ ਦੀ ਸਾਥੀ ਹੈ, ਉਹ ਤਾਂ ਉਹਦੀ ਰਿਐਲਿਟੀਵਸ ਦੇ ਵਿੱਚ ਤਾਂ ਕੋਈ ਹਮਾਇਤੀ ਵਿਰੋਧੀ ਵਾਲੀ ਗੱਲ ਨਹੀਂ ਹੁੰਦੀ। ਨੈਕਸਟ ਕੁਸ਼ਚਨ ਦਰਬਾਰਾ ਸਿੰਘ ਪੈਸੇ ਮੋੜਨ ਲਈ ਕਿਉਂ ਨਾ ਆ ਸਕਿਆ? ਬਿਮਾਰੀ ਦੇ ਕਾਰਨ ਉਹ ਪੈਸੇ ਮੋੜਨ ਨਹੀਂ ਆ ਸਕਿਆ। ਹੁਣ ਅਗਲਾ ਕੁਸ਼ਚਨ ਏਦਾਂ ਹੀ ਲਿਖ ਲਓ, ਦਰਬਾਰਾ ਸਿੰਘ ਕਿਹੜੀ ਬਿਮਾਰੀ ਨਾਲ ਪੀੜਿਤ ਹੈ? ਨਮੋਨੀਏ ਦੀ ਬਿਮਾਰੀ ਨਾਲ। ਨਮੂਨੀਏ ਦੀ ਬਿਮਾਰੀ ਨਾਲ ਪੀੜਿਤ ਹੈ, ਕਿਹੜੀ ਬਿਮਾਰੀ ਨਾਲ ਪੀੜਿਤ ਹੈ? ਨਮੂਨੀਏ ਦੀ ਬਿਮਾਰੀ ਨਾਲ। ਨੈਕਸਟ ਕੁਸ਼ਚਨ ਸਾਰਾ ਪਿੰਡ ਕਿਸ ਨੂੰ ਕੋਸ ਰਿਹਾ ਸੀ? ਕੋਸ ਦਾ ਮਤਲਬ ਹੈ ਦੋਸ਼ੀ ਕਿਹਨੂੰ ਠਹਿਰਾ ਰਿਹਾ? ਯੈਸ, ਵੈਰੀ ਗੁੱਡ। ਜਿਹੜੇ ਬੱਚੇ ਆਂਸਰ ਬੋਲ ਰਹੇ ਮੀਨਸ ਉਹਨਾਂ ਨੇ ਲੈਸਨ ਨੂੰ ਧਿਆਨ ਨਾਲ ਸਮਝਿਆ, ਪੜ੍ਹਿਆ, ਪਰ ਕਹਾਣੀ ਸਮਝ ਚ ਆਈ ਹੈ। ਕਿਹੜਾ ਸਾਰਾ ਪਿੰਡ ਕਿਸ ਨੂੰ ਕੋਸ ਰਿਹਾ ਸੀ? ਕੋਸਣਾ ਦਾ ਮਤਲਬ ਹੈ ਬੁਰਾ ਭਲਾ ਕਹਿ ਰਿਹਾ ਸੀ ਦਰਬਾਰਾ ਸਿੰਘ ਨੂੰ। ਅਗਲੀ ਲਾਈਨ ਲਿਖੋ, ਲੈਣਾ ਦੇਣਾ ਬਣਿਆ ਹੋਇਆ ਹੀ ਹੈ। ਜਦੋਂ ਸਾਰੇ ਪੰਚਾਇਤੀ ਮੈਂਬਰ ਇਕੱਠੇ ਹੋਏ ਹੋਏ ਆ, ਮੰਜੀ ਤੇ ਬੈਠੇ ਆ, ਜਦੋਂ ਕਪੂਰ ਸਿੰਘ ਸਿੱਧਾ ਹੀ ਚਲਾ ਗਿਆ, ਜਦੋਂ ਪਤਾ ਚੱਲਿਆ ਕਿ ਉਹ ਪਟਵਾਰੀ ਦੇ ਵੱਲ ਗਿਆ, ਕੌਣ? ਦਰਬਾਰਾ ਸਿੰਘ ਤਾਂ ਉੱਧਰ ਚਲਾ ਗਿਆ ਤੇ ਸਾਰੇ ਇਕੱਠੇ ਬੈਠੇ ਆ, ਉੱਥੇ ਇਹ ਸ਼ਬਦ ਕੌਣ ਕਹਿੰਦਾ? ਲੈਣਾ ਦੇਣਾ ਤਾਂ ਬਣਿਆ ਹੀ ਹੋਇਆ, ਕੋਈ ਡਰ ਨਹੀਂ ਅੱਗੜ ਪਿੱਛੜ ਦਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਸਰਪੰਚ ਨੇ ਨਹੀਂ, ਟੁੰਡੇ ਲੰਬੜਦਾਰ ਨੇ ਕਿਹਦੀ ਹਮਾਇਤ ਵਿੱਚ? ਕਪੂਰ ਦੀ। ਅਤੇ ਦਰਬਾਰਾ ਸਿੰਘ ਨੂੰ ਕਹੇ ਸੀ ਜਦੋਂ ਪੈਸੇ ਤੋਂ ਨੋਕ ਝੋਕ ਕਰਦਾ, ਕਹਿੰਦਾ ਕੋਈ ਗੱਲ ਨੀ, ਲੈਣਾ ਦੇਣਾ ਤਾਂ ਬਣਿਆ ਹੋਇਆ, ਅੱਗੜ ਪਿੱਛੜ ਸਹੀ। ਲਿਖੋ ਬੇਟੇ ਲਾਈਨ, ਲੈਣਾ ਦੇਣਾ ਬਣਿਆ ਹੀ ਹੋਇਆ, ਕੋਈ ਡਰ ਨਹੀਂ ਅੱਗੜ ਪਿੱਛੜ ਦਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਟੁੰਡੇ ਲੰਬੜਦਾਰ ਨੇ ਦਰਬਾਰੇ ਨੂੰ, ਟੁੰਡੇ ਲੰਬੜਦਾਰ ਨੇ ਦਰਬਾਰੇ ਨੂੰ ਕਹੇ। ਅਗਲਾ ਕੁਸ਼ਚਨ, ਆਪਾਂ ਨੇ ਕਾਹਨੂੰ ਆਉਣਾ ਹੈ ਪਟਵਾਰੀ ਜੀ? ਅਗਲੀ ਲਾਈਨ ਲਿਖੋ, ਕੌਮੇ ਸ਼ੁਰੂ, ਆਪਾਂ ਨੇ ਕਾਹਨੂੰ ਆਉਣਾ ਹੈ ਪਟਵਾਰੀ ਜੀ? ਆਪਾਂ ਨੇ ਕਾਹਨੂੰ ਆਉਣਾ ਹੈ ਵਿੱਚ ਪਟਵਾਰੀ ਜੀ? ਭਾਈ ਭਾਈ ਨੇ ਆਪੇ ਸਮਝ ਜਾਣਗੇ। ਆਪਾਂ ਨੇ ਕਾਹਨੂੰ ਆਉਣਾ ਹੈ ਵਿੱਚ ਪਟਵਾਰੀ ਜੀ?
ਆਪਾਂ ਨੇ ਕਾਹਨੂੰ ਆਉਣਾ ਵਿੱਚ ਪਟਵਾਰੀ ਜੀ, ਭਾਈ ਭਾਈ ਨੇ ਆਪੇ ਸਮਝ ਜਾਣਗੇ। ਇਹ ਸ਼ਬਦ ਸਰਪੰਚ ਨੇ ਕਹੇ ਹਨ। ਵੈਸੇ ਉਹ ਚੁੱਕਦਾ ਇਸ਼ਾਰਿਆਂ ਦੇ ਨਾਲ, ਪਰ ਉੱਪਰੋਂ ਮਿੱਠੀਆਂ ਗੱਲਾਂ, ਆਪਾਂ ਨੇ ਕਾਹਨੂੰ ਆਉਣਾ ਪਟਵਾਰੀ ਜੀ, ਆਪੇ ਭਾਈ ਭਾਈ ਨੇ ਸਮਝ ਜਾਣਗੇ। ਕੌਣ ਕਹਿੰਦੇ ਬੇਟੇ? ਸਰਪੰਚ ਆਖਦਾ ਹੈ। ਪਟਵਾਰੀ ਦਾ ਪੂਰਾ ਨਾਮ ਕੀ ਹੈ? ਰਾਮ ਰਤਨ। ਪਟਵਾਰੀ ਦਾ ਪੂਰਾ ਨਾਮ ਕੀ ਹੈ? ਰਾਮ ਰਤਨ ਪਟਵਾਰੀ। ਨੈਕਸਟ ਕੁਐਸਚਨ, ਜੋ ਸਾਰੀ ਮਜ਼ਦੂਰੀ ਕਪੂਰ ਸਿੰਘ ਦੇ ਸਿਰ ਪਈ, ਉਹ ਕਿੰਨੀ ਸੀ? ਜੋ ਸਾਰੀ ਮਜ਼ਦੂਰੀ 10 ਰੁਪਏ ਉਹਨੂੰ ਦਿੰਦਾ ਡਾਕਟਰ ਤੋਂ ਇਲਾਜ ਕਰਾਉਣ ਲਈ, ਜੋ ਸਾਰੀ ਮਜ਼ਦੂਰੀ ਕਪੂਰ ਸਿੰਘ ਦੇ ਸਿਰ ਪਈ ਉਹ ਕਿੰਨੀ ਸੀ? 80-82 ਰੁਪਏ। ਜੋ ਸਾਰੀ ਮਜ਼ਦੂਰੀ ਕਪੂਰ ਸਿੰਘ ਦੇ ਸਿਰ ਪਈ ਉਹ ਕਿੰਨੀ ਸੀ? 80-82 ਰੁਪਏ। ਨੈਕਸਟ ਕੁਐਸਚਨ, ਦਰਬਾਰੇ ਦੀ ਧੀ ਦਾ ਕੀ ਨਾਮ ਸੀ? ਦਰਬਾਰੇ ਦੀ ਧੀ ਦਾ ਨਾਮ ਕੀ ਸੀ? ਦਰਬਾਰੇ ਦੀ ਧੀ ਦਾ ਕੀ ਨਾਮ ਸੀ? ਵੈਸੇ ਪੂਰਾ ਨਾਂ ਹਰਬੰਸੋ ਹੈ, ਉਹਨੂੰ ਬੰਸੋ ਧੀ ਕਹਿ ਕੇ ਪੁਕਾਰਦਾ ਉਹ, ਹਰਬੰਸੋ। ਦਰਬਾਰੇ ਦੀ ਬੇਟੀ ਦਾ ਨਾਮ ਹਰਬੰਸੋ ਹੈ, ਬ੍ਰੈਕਟ ਵਿੱਚ ਬੰਸੋ, ਬ੍ਰੈਕਟ ਵਿੱਚ ਬੰਸੋ ਲਿਖ ਲਓ, ਪੂਰਾ ਨਾਮ ਹਰਬੰਸੋ ਹੈ। ਦਰਬਾਰੇ ਨੇ ਕਪੂਰ ਸਿੰਘ ਨੂੰ ਬੰਸੋ ਦਾ ਵਿਆਹ ਕਦੋਂ ਕਰਨ ਲਈ ਪੁੱਛਿਆ? ਕਿਹੜਾ ਮਹੀਨਾ? ਹਾੜ ਦਾ ਮਹੀਨਾ। ਜੂਨ ਦਾ ਮਹੀਨਾ, ਹਾੜ ਦਾ ਮਹੀਨਾ ਦਾ, ਜਦੋਂ ਤਪਸੇ ਮਹੀਨੇ ਦੇ ਜੇਠ, ਹਾੜ, ਹਾੜ ਤੋਂ ਬਾਅਦ ਮਹੀਨਾ ਆਉਂਦਾ ਸਾਵਣ ਦਾ, ਸਾਵਣ ਇਹ ਜਦੋਂ ਝੜੀ ਲੱਗਦੀ ਹੈ, ਸਾਵਣ ਤੋਂ ਬਾਅਦ ਆਉਂਦਾ ਭਾਦੋ ਦਾ ਮਹੀਨਾ, ਜਦੋਂ ਭਰਮ ਭੁਲੇਖੇ ਪੈਂਦੇ ਨੇ, ਕਦੀ ਧੁੱਪ ਚੜ ਗਈ, ਕਦੀ ਮੀਂਹ ਪੈ ਗਿਆ। ਦਰਬਾਰੇ ਨੇ ਆਪਣੀ ਧੀ ਬੰਸੋ ਦਾ ਵਿਆਹ ਕਿਹੜੇ ਮਹੀਨੇ ਕਰਨ ਲਈ ਕਪੂਰ ਸਿੰਘ ਨੂੰ ਪੁੱਛਿਆ? ਕਿਹੜੇ ਮਹੀਨੇ? ਹਾੜ ਦੇ ਮਹੀਨੇ। ਦਰਬਾਰੇ ਨੇ ਆਪਣੀ ਧੀ ਬੰਸੋ ਦਾ ਵਿਆਹ ਕਿਹੜੇ ਮਹੀਨੇ ਕਰਨ ਲਈ ਕਪੂਰ ਸਿੰਘ ਨੂੰ ਪੁੱਛਿਆ? ਨੈਕਸਟ ਕੁਐਸਚਨ, ਕਪੂਰ ਸਿੰਘ ਨੇ ਦਰਬਾਰੇ ਨੂੰ ਇਲਾਜ ਕਰਨ ਲਈ ਕਿੰਨੇ ਪੈਸੇ ਦਿੱਤੇ? 10 ਰੁਪਏ। ਦਰਬਾਰਾ ਕਿਸ
ਬਿਮਾਰੀ ਦਾ ਇਲਾਜ ਕਿਸ ਕੋਲੋਂ ਕਰਵਾ ਰਿਹਾ ਸੀ? ਕਿਸ ਕੋਲੋਂ? ਕਿਸੇ ਕੋਲੋਂ ਵੀ ਨਹੀਂ, ਬਸ ਘਰ ਦੇ ਓੜ ਪੋੜ ਕਰ ਲੈਣੇ। ਕਿਸੇ ਨੇ ਕੋਈ ਦੱਸ ਦਿੱਤੀ ਦੇਸੀ ਦੇਸੀ ਦਵਾਈ ਤਾਂ ਉਹ ਕਰ ਲੈਣੀ। ਦਰਬਾਰਾ, ਬਿਮਾਰੀ ਦਾ ਇਲਾਜ ਕਿਸ ਕੋਲੋਂ ਕਰਵਾ ਰਿਹਾ ਸੀ? ਆਲ ਦੀ ਘੜੀ ਕਿਸੇ ਕੋਲੋਂ ਵੀ ਪ੍ਰੋਪਰ ਇਲਾਜ ਨਹੀਂ ਸੀ ਉਹਦਾ ਹੋ ਰਿਹਾ, ਕਿਸੇ ਕੋਲੋਂ ਵੀ ਇਲਾਜ ਨਹੀਂ ਸੀ ਕਰਵਾ ਰਿਹਾ। ਟੂ ਥ੍ਰੀ ਹੋਰ ਲਿਖਾ ਦਿੰਦੇ ਜਿਹੜੇ ਕੰਧ ਬਣਨ ਤੇ ਦੋਵੇਂ ਧਿਰਾਂ ਵਿੱਚ ਕਿਉਂ ਜੇ ਹਾਲਾਤ ਬਣ ਗਏ? ਦੁਸ਼ਮਣੀ ਦੇ, ਲੜਾਈ ਦੇ। ਕੰਧ ਬਣਨ ਸਮੇਂ ਦੋਵਾਂ ਧਿਰਾਂ ਵਿੱਚ, ਧਿਰਾਂ ਮੀਨ ਦੋਨੋਂ ਪਾਰਟੀਆਂ ਵਿੱਚ ਕਿਉਂ ਜੇ ਹਾਲਾਤ ਬਣ ਗਏ? ਦੁਸ਼ਮਣੀ ਵਾਲੇ, ਜੇ ਲੜਾਈ ਲਿਖੋਗੇ ਤਾਂ ਵੀ ਕ੍ਰੈਡਿਟ ਮਿਲ ਜਾਣਾ ਤੁਹਾਨੂੰ। ਨੈਕਸਟ ਕੁਸ਼ਚਨ, ਦਰਬਾਰੇ ਨੇ ਕਪੂਰ ਸਿੰਘ ਤੇ ਕਿਹੜੇ ਹਥਿਆਰ ਨਾਲ ਵਾਰ ਕੀਤਾ? ਗੰਡਾਸੀ ਨਾਲ। ਦਰਬਾਰੇ ਨੇ ਕਪੂਰ ਸਿੰਘ ਤੇ ਜੇ ਲਿਖੋਗੇ ਨਾ ਤਾਂ ਪੋਸਟ ਆਫਿਸ ਕੌਮਾ ਆਉਂਦਾ, ਉਹਦਾ ਮਤਲਬ ਹੁੰਦਾ ਉੱਤੇ। ਠੀਕ ਹੈ, ਜੇ ਪੋਸਟ ਆਫਿਸ ਕੌਮਾ ਨਹੀਂ ਪਾਉਂਦੇ ਤਾਂ ਉਹ ਅਤੇ ਬਣ ਜਾਂਦਾ, ਯੋਜਕ। ਠੀਕ ਹੈ ਬੱਚੇ, ਕਪੂਰ ਸਿੰਘ ਤੇ ਦਾ ਮਤਲਬ ਹੈ ਉੱਤੇ, ਤਾਂ ਪੋਸਟ ਆਫਿਸ ਕੌਮਾ ਪਾਉਣਾ ਜ਼ਰੂਰੀ ਹੈ, ਨਹੀਂ ਤਾਂ ਉੱਤੇ ਵਰਡ ਲਿਖਣਾ ਜ਼ਰੂਰੀ ਹੈ। ਠੀਕ ਹੈ ਬੱਚੇ, ਦਰਬਾਰਾ ਸਿੰਘ ਨੇ ਕਪੂਰ ਸਿੰਘ ਤੇ ਕਿਹੜੇ ਹਥਿਆਰ ਨਾਲ ਵਾਰ ਕੀਤਾ? ਗੰਡਾਸੀ ਨਾਲ। ਇਸ ਕਹਾਣੀ ਦਾ ਅੰਤ ਲੇਖਕ ਕਿਸ ਰੂਪ ਵਿੱਚ ਕਰਦਾ ਹੈ? ਦਰਬਾਰੇ ਸੁਖਾਨ। ਇਸ ਕਹਾਣੀ ਦਾ ਅੰਤ ਲੇਖਕ ਕਿਸ ਰੂਪ ਵਿੱਚ ਕਰਦਾ ਹੈ? ਸੁਖਾਂਤ ਰੂਪ ਵਿੱਚ। ਬੈਕ ਐਕਸਰਸਾਈਜ਼ ਕੁਸ਼ਚਨ ਡਿਸਕਸ ਕਰੋ। ਬੈਕ ਐਕਸਰਸਾਈਜ਼ ਕੁਸ਼ਚਨ ਆਪਾਂ ਆਲਰੇਡੀ ਕੱਲ ਦੀ ਕਲਾਸ ਇੱਕ ਕੁਸ਼ਚਨ ਡਿਸਕਸ ਕਰ ਲਿਆ ਸੀ ਬੇਟੇ। ਬੈਕ ਐਕਸਰਸਾਈਜ਼ ਕੁਸ਼ਚਨਸ ਪੇਅਰ ਨੋਟਬੁੱਕ ਤੇ ਕਰਨੇ ਜ਼ਰੂਰੀ ਨੇ, ਪਰ ਉਹਨਾਂ ਵਿੱਚੋਂ 2 ਮਾਰਕਸ ਕੁਸ਼ਚਨ ਦੇ ਅਕੋਰਡਿੰਗ ਹੀ ਆਨਸਰ ਦੇਣਾ, ਜਿਹਦੀਆਂ ਲਾਈਨ 3-4 ਸਤਰਾਂ ਤੋਂ ਵੱਧ ਨਾ ਹੋਣ ਜਾਂ ਸ਼ਬਦ ਹੋਣ 30-40 ਸ਼ਬਦ। ਇਰਰੈਲੇਵੈਂਟ ਲਿਖੋਗੇ, ਇਰਰੈਲੇਵੈਂਟ ਲਿਖਣ ਦਾ ਕੋਈ ਯੂਜ਼ ਨਹੀਂ। ਸੈਕਿੰਡ ਕੁਸ਼ਚਨ ਆਪਾਂ ਡਿਸਕਸ ਕੀਤਾ ਸੀ ਦਰਬਾਰਾ ਸਿੰਘ, ਦੁਬਾਰਾ ਸਮਝ ਲਓ ਸੈਕਿੰਡ ਕੁਸ਼ਚਨ, ਦਰਬਾਰਾ ਸਿੰਘ ਨੂੰ ਕਪੂਰ ਸਿੰਘ ਨਾਲ ਕੰਧ ਸਾਂਝੀ ਬਣਾਉਣ ਦੀ ਲੋੜ ਕਿਉਂ ਨਹੀਂ ਸੀ? ਪਹਿਲੇ ਲਾਈਨ ਲਿਖਣੀ ਹੈ, ਜਦੋਂ ਕਪੂਰ ਸਿੰਘ ਦੀ ਬਾਰਿਸ਼ਾਂ ਦੇ ਕਾਰਨ ਕੰਧ ਢਹਿ ਪਈ ਜੋ ਕਿ ਦਰਬਾਰਾ ਸਿੰਘ ਨਾਲ ਸਾਂਝੀ ਸੀ, ਤੇ ਕਪੂਰ ਸਿੰਘ ਕੰਧ ਬਣਾਉਣੀ ਚਾਹੁੰਦਾ ਪਰ ਦਰਬਾਰਾ ਸਿੰਘ
ਹਿੱਸੇ ਵਿੱਚ ਹਾਮੀ ਨਹੀਂ ਭਰਦਾ, ਹੱਥ ਪੱਲਾ ਨਹੀਂ ਫੜਾਉਂਦਾ, ਕਿਉਂਕਿ ਦਰਬਾਰਾ ਸਿੰਘ ਸਮਝਦਾ ਕਿ ਉਸਨੂੰ ਕੰਧ ਬਣਾਉਣ ਦੀ ਕੋਈ ਲੋੜ ਨਹੀਂ। ਉਸਦੇ ਕੋਲ ਦੋ ਘਰ ਹਨ, ਇੱਕ ਪੁਰਾਣੇ ਘਰ ਦੇ ਵਿੱਚ ਉਸਨੇ ਡੰਗਰ ਵੱਛਾ ਤੇ ਨਿੱਕ ਸੁੱਕ ਰੱਖੀ ਹੋਈ ਆ, ਤੇ ਦੂਜੇ ਘਰ ਵਿੱਚ ਉਹ ਆਪ ਰਹਿ ਰਿਹਾ ਤੇ ਉਸਦੇ ਘਰ ਦੇ ਹਾਲਤ ਬਿਲਕੁਲ ਠੀਕ ਠਾਕ ਵਧੀਆ ਹਨ। ਅਗਲਾ ਕੁਸ਼ਚਨ, ਸਰਪੰਚ ਦੇ ਖੰਗੂਰੇ ਦਾ, ਖੰਗੂਰੇ ਖੰਗੂਰਾ ਮੀਨਸ ਗਲਾ ਸਾਫ ਕਰਕੇ, ਮੀਨਸ ਇਸ਼ਾਰਾ ਕਰਨਾ ਕਿ ਤੂੰ ਮੇਰਾ ਇਸ਼ਾਰਾ ਸਮਝ ਆ, ਖੰਗੂਰੇ ਦਾ ਦਰਬਾਰੇ ਉੱਤੇ ਕੀ ਅਸਰ ਹੋਇਆ, ਕਿਉਂਕਿ ਬੋਲ ਕੇ ਦੱਸ ਨਹੀਂ ਸਕਦਾ, ਸਾਰੇ ਬੈਠੇ ਆ, ਇਸ਼ਾਰਾ ਕਿਵੇਂ ਕਰੇ, ਥੋੜਾ ਜਿਹਾ ਹਲਕੀ ਜਿਹੀ ਖਾਂਸੀ ਕਰਕੇ ਦਿਖਾ ਦੇ ਕਿ ਉਹ ਇਸ਼ਾਰਾ ਸਮਝ ਜਾਏ। ਜਦੋਂ ਕਪੂਰ ਸਿੰਘ ਸਾਂਝੀ ਕੰਧ ਦੀ ਉਸਾਰੀ ਨੂੰ ਲੈ ਕੇ, ਜਦੋਂ ਕਪੂਰ ਸਿੰਘ ਸਾਂਝੀ ਕੰਧ ਦੀ ਉਸਾਰੀ ਨੂੰ ਲੈ ਕੇ ਦਰਬਾਰਾ ਸਿੰਘ ਨਾਲ ਗੱਲ ਕਰਨ ਦੇ ਲਈ, ਦਰਬਾਰਾ ਸਿੰਘ ਦੇ ਨਾਲ ਗੱਲ ਕਰਨ ਦੇ ਲਈ ਦਰਬਾਰਾ ਸਿੰਘ ਦੇ ਨਾਲ ਗੱਲ ਕਰਨੀ ਚਾਹੁੰਦਾ, ਤੇ ਜਦੋਂ ਉਸਨੂੰ ਪਤਾ ਲੱਗਦਾ ਕਿ ਦਰਬਾਰਾ ਸਿੰਘ ਪਟਵਾਰੀ ਦੇ ਘਰ ਹੈ, ਤਾਂ ਉੱਥੇ ਸਾਰਿਆਂ ਦੇ ਸਾਹਮਣੇ ਆਪਣੇ ਸਾਂਝੀ ਕੰਧ ਦਾ ਮਸਲਾ ਰੱਖਦਾ ਹੈ ਤੇ ਦਰਬਾਰੇ ਨੂੰ ਕੰਧ ਵਿੱਚ ਹਿੱਸਾ ਪਾਉਣ ਦੇ ਲਈ ਆਖਦਾ, ਹਿੱਸਾ ਵੰਡਾਉਣ ਦੇ ਲਈ, ਹਿੱਸਾ ਪਾਉਣ ਲਈ ਆਖਦਾ। ਪਰ ਉਸ ਸਮੇਂ ਸਰਪੰਚ ਖੁੰਗਾਰਾ ਮਾਰਦਾ ਹੈ, ਜਿਸ ਦੀ ਰਮਜ ਨੂੰ ਸਮਝਦਾ ਹੋਇਆ ਦਰਬਾਰਾ ਸਿੰਘ ਆਕੜ ਜਾਂਦਾ ਹੈ। ਥੈਂਕ ਯੂ ਸੋ ਮਚ।